ਪਿੰਡ ਪੰਜਾਬੀ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਸੋ ਦੋਸਤੋ, ਹਰ ਇੱਕ ਪ੍ਰਕਾਰ ਦੇ ਪ੍ਰੋਗਰਾਮ ਅਤੇ ਗਤੀਵਿਧੀਆਂ ਨੂੰ ਜਾਣਨ ਅਤੇ ਦੇਖਣ ਲਈ ਤੁਸੀਂ ਹੁਣੇ ਪਿੰਡ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਸੋ ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਵਿਸ਼ਵ ਪ੍ਰਸਿੱਧ ਪਿੰਡ ਜਰਗ ਦੇ ਮੇਲੇ ਕੋਰੋਨਾ ਵਾਇਰਸ ਦੇ ਖਤਰੇ ਸਦਕਾ 31 ਮਾਰਚ 2020 ਤੱਕ ਅਣਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤੇ ਗਏ ਸਨ, ਪਰ ਫਿਰ ਵੀ ਕੁਝ ਲੋਕਾਂ ਨੂੰ ਇਸ ਬਾਰੇ ਪਤਾ ਨਾ ਲੱਗ ਸਕਣ ਕਰਕੇ ਅਤੇ ਮਾਤਾ ਰਾਣੀ ਵਿੱਚ ਅਥਾਹ ਸ਼ਰਧਾ ਪ੍ਰੇਮ ਭਾਵਨਾ ਹੋਣ ਸਦਕਾ ਮੇਲੇ ਵਾਲੇ ਦਿਨ ਪਿੰਡ ਜਰਗ ਵਿਖੇ ਕੁਝ ਲੋਕਾਂ ਦਾ ਆਉਣਾ ਜਾਣਾ ਬਣਿਆ ਰਿਹਾ, ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਦੇ ਕਰਮਚਾਰੀਆਂ ਵੱਲੋਂ ਉਸਾਰੂ ਢੰਗ ਅਤੇ ਯਤਨਾਂ ਸਦਕਾ ਮੇਲੇ ਵਾਲੇ ਸਥਾਨ ਤੇ ਲੋਕਾਂ ਨੂੰ ਇਕੱਠਿਆਂ ਨਹੀਂ ਹੋਣ ਦਿੱਤਾ ਗਿਆ। ਸੋ ਆਓ ਹੁਣ ਗੱਲ ਕਰਕੇ ਵੇਖਦੇ ਹਾਂ ਕੁਝ ਸ਼ਖਸੀਅਤਾਂ ਨਾਲ ਕੀ ਕਹਿਣਾ ਉਹਨਾਂ ਦਾ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਕਿ ਇੱਧਰੋਂ ਕਰਦਾ ਤੈਨੂੰ ਵਿਸ਼ਵ ਪ੍ਰਸਿੱਧ ਮਸ਼ਹੂਰ ਮੇਲੇ ਪਿੰਡ ਜਰਗ ਦੇ ਵਿੱਚ ਜਿਹੜੇ ਅੱਜ 17 ਮਾਰਚ ਅਤੇ 24 ਮਾਰਚ ਨੂੰ ਭਰਨੇ ਸੀ। ਸੋ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਮਾਹੌਲ ਆ ਸ਼ਾਂਤ ਆ, ਬੇਸ਼ੱਕ ਜਿਹੜੀਆਂ ਸੰਗਤਾਂ ਨੇ ਸ਼ਰਧਾ ਪੂਰਵਕ ਇੱਥੇ ਪਹੁੰਚੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਿਹਤ ਮੰਤਰਾਲੇ ਵੱਲੋਂ ਉਹਨਾਂ ਨੂੰ ਬੜੇ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਵਾਪਸ ਵੀ ਭੇਜਿਆ ਜਾ ਰਿਹਾ, ਜਿਹੜੀਆਂ ਸੰਗਤਾਂ ਨੂੰ ਇਸ ਬਾਰੇ ਨਹੀਂ ਪਤਾ ਸੀ। ਸੋ ਅੱਜ ਸਾਡੇ ਦਰਮਿਆਨ ਪੁਲਿਸ ਪ੍ਰਸ਼ਾਸਨ ਨਾਲ ਸੰਬੰਧਿਤ ASI ਹਰਮੀਤ ਸਿੰਘ ਜੀ ਅਤੇ ਸਿਹਤ ਮੰਤਰਾਲੇ ਨਾਲ ਸੰਬੰਧਿਤ ਡਾਕਟਰ ਸਾਹਿਬ ਸ਼ਿੰਗਾਰਾ ਜੀ, ਉਹ ਵੀ ਮੌਜੂਦ ਨੇ, ਆਪਾਂ ਗੱਲ ਕਰਕੇ ਵੇਖਦੇ ਹਾਂ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਅੱਜ ਇੱਥੇ ਮੌਜੂਦ ਹੋ, ਵਿਸ਼ਵ ਪ੍ਰਸਿੱਧ ਜਿਹੜੇ ਅੱਜ ਮੇਲੇ ਭਰਨੇ ਸੀ, ਬੇਸ਼ੱਕ ਇਹਨਾਂ ਨੂੰ ਮੁਲਤਵੀ ਕਰ ਦਿੱਤਾ ਗਿਆ ਆਉਣ ਵਾਲੇ 20 ਤੋਂ 25 ਦਿਨਾਂ ਤੱਕ, ਪਰ ਫਿਰ ਵੀ ਅੱਜ ਇੱਥੇ ਸੰਗਤਾਂ ਪਹੁੰਚੀਆਂ ਨੇ, ਪਰ ਅਸੀਂ ਜਿਸ ਤਰ੍ਹਾਂ ਮਾਹੌਲ ਦੇਖਿਆ ਸ਼ਾਂਤ ਆ, ਕਿਸ ਤਰ੍ਹਾਂ ਤੁਸੀਂ ਹੈਂਡਲ ਕਰ ਰਹੇ ਹੋ ਜਾਂ ਕਿਸ ਤਰ੍ਹਾਂ ਦੇ ਪ੍ਰਬੰਧ ਹੋ ਰਹੇ ਨੇ? ਦੇਖੋ, ਸਾਰੀ ਸੰਗਤ ਨੂੰ ਪਤਾ, ਸਾਰੇ ਪੰਜਾਬ ਵਾਸੀਆਂ ਨੂੰ ਪਤਾ ਵੀ ਕੋਰੋਨਾ ਵਾਇਰਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਮਹਿਕਮੇ ਵੱਲੋਂ ਬਹੁਤ ਉੱਚੇ ਕਦਮ ਚੁੱਕੇ ਗਏ ਨੇ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਇੱਦਾਂ ਤਾਂ ਹੈ ਨਹੀਂ ਵੀ ਇਹਦਾ ਕੋਈ ਇਲਾਜ ਹੈ, ਇਹ ਪਰਹੇਜ਼ ਨਾਲ ਹੀ ਕੰਟਰੋਲ ਕੀਤੀ ਜਾਂਦੀ ਹੈ। ਇਸ ਕਰਕੇ ਸਾਰੀ ਸੰਗਤ ਨੂੰ ਹੱਥ ਬੰਨ ਕੇ ਬੇਨਤੀ ਕਰਦੇ ਹਾਂ ਵੀ ਇਕੱਠ ਨਾ ਕਰੋ, ਭੀੜ ਵਾਲੀ ਜਗ੍ਹਾ 'ਤੇ ਨਾ ਜਾਵੋ। ਇਸੇ ਕਰਕੇ ਜਿੰਨੇ ਟੂਰਨਾਮੈਂਟ ਨੇ, ਕੋਈ ਮੈਰਿਜ ਨੇ, ਕਿ ਹਾਈਕੋਰਟ ਤੱਕ ਕਿ ਕਰਤਾਰਪੁਰ ਲਾਂਘਾ, ਸਾਰੇ ਸਰਕਾਰ ਨੇ ਬੰਦ ਕਰ ਦਿੱਤੇ ਨੇ। ਪੰਚਾਇਤ ਵੱਲੋਂ, ਮੇਲਾ ਕਮੇਟੀ ਵੱਲੋਂ ਲੋਕਾਂ ਨੂੰ ਸਾਨੂੰ ਬਹੁਤ ਸਹਿਯੋਗ ਦੇ ਰਹੇ ਨੇ, ਸਾਡੇ ਨਾਲ ਉਹ ਕਰ ਰਹੇ ਨੇ, ਪਰ ਜਿਹੜੀਆਂ ਸੰਗਤਾਂ ਅਜੇ ਵੀ ਮਾਤਾ ਸ਼ਰਧਾ ਰੱਖਦੇ, ਦੂਰੋਂ ਦੂਰੋਂ ਆ ਰਹੇ ਹਨ, ਅਸੀਂ ਉਹਨਾਂ ਨੂੰ ਹੱਥ ਬੰਨ ਕੇ ਸਮਝਾ ਰਹੇ ਹਾਂ ਬਈ ਆਉਣ ਵਾਲੇ 31 ਮਾਰਚ ਤੱਕ ਸਾਰੇ ਪੁਰ ਅਜੇ ਰੱਦ ਨੇ, ਵੀ ਉਸ ਤੋਂ ਬਾਅਦ ਆ ਜਾਓ। ਸੰਗਤ ਮੰਨ ਵੀ ਰਹੀ ਹੈ, ਪਰ ਸਾਨੂੰ ਸਾਥ ਦੇ ਰਹੀ ਹੈ, ਥੋੜ੍ਹਾ ਬਹੁਤਾ ਤੁਹਾਨੂੰ ਦੇਖ ਰਹੇ ਹੋ ਪਰ ਕੱਟ ਹੋ ਰਿਹਾ, ਪਰ ਸਾਡੇ ਅਸੀਂ ਪੂਰਾ ਜ਼ੋਰ ਲਾਇਆ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਮਹਿਕਮੇ ਵੱਲੋਂ ਵੀ ਕੱਟ ਨਾ ਹੋਵੇ। ਬਾਕੀ ਸਾਡੀ ਮੀਡੀਆ ਨੂੰ ਤੁਹਾਨੂੰ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਉਹ ਕਰੋ, ਤੁਹਾਨੂੰ ਪਤਾ ਕਿ ਭਿਆਨਕ ਬਿਮਾਰੀ ਹੈ ਜਿਹਨੂੰ ਵਿਸ਼ਵ ਪੱਧਰ 'ਤੇ ਮਹਾਂਮਾਰੀ ਐਲਾਨ ਦਿੱਤਾ ਗਿਆ ਹੈ, ਇਸ ਬਿਮਾਰੀ ਦਾ ਇਲਾਜ ਕੋਈ ਨਹੀਂ, ਪਰਹੇਜ਼ ਹੈ। ਇਸੇ ਕਰਕੇ ਪੰਜਾਬ ਸਰਕਾਰ ਨੇ ਇੰਨੇ ਸਖਤ ਕਦਮ ਚੁੱਕੇ ਨੇ। ਸਰ, ਜਿਸ ਤਰ੍ਹਾਂ ਜਿਹੜਾ ਹੈਗਾ ਮੰਦਰ ਦਾ ਮਾਹੌਲ ਹੈ ਪਿਛਲੇ ਪਾਸੇ, ਉਹ ਵੀ ਅਸੀਂ ਦੇਖ ਰਹੇ ਹਾਂ ਕਿ ਉੱਥੇ ਤਾਂ ਕੋਈ ਮੈਨੂੰ ਲੱਗਦਾ ਸ਼ਰਧਾਲੂ ਨਹੀਂ ਪਹੁੰਚਿਆ ਹੈਗਾ, ਇਹ ਤੁਸੀਂ ਇੱਥੇ ਜਿਸ ਤਰ੍ਹਾਂ ਰੋਕ ਲਗਾਈ ਆ, ਇਸਦਾ ਜਿਹੜੇ ਸ਼ਰਧਾਲੂ ਨੇ ਵਧੀਆ ਜਿਹੜਾ ਇਫੈਕਟ ਆ ਉਹ ਮੰਨ ਰਹੇ ਨੇ ਪੂਰਾ? ਹਾਂਜੀ ਬਿਲਕੁਲ, ਜਦੋਂ ਸ਼ਰਧਾਲੂਆਂ ਨੂੰ, ਕਈ ਸ਼ਰਧਾਲੂਆਂ ਨੇ ਜੇ ਕਰੋਨਾ ਬਾਰੇ ਨਹੀਂ ਪਤਾ, ਜਦੋਂ ਅਸੀਂ ਉਹਨਾਂ ਨੂੰ ਦੱਸ ਰਹੇ ਹਾਂ ਤਾਂ ਉਹ ਫਿਰ ਉਹ ਸਮਝ ਕੇ ਵਾਪਸ ਜਾ ਰਹੇ ਨੇ, ਇੱਥੋਂ ਹੀ ਦੂਰੋਂ ਹੀ ਮੱਥਾ ਟੇਕ ਕੇ ਨਮਸਕਾਰ ਕਰਕੇ ਮਾਤਾ ਨੂੰ ਵਾਪਸ ਜਾ ਰਹੇ ਨੇ ਔਰ ਸਾਡੀ ਮੰਨ ਰਹੇ ਨੇ। ਥੋੜ੍ਹੀ ਬਹੁਤੀ ਪਰੇਸ਼ਾਨੀ ਆਉਂਦੀ ਹੈ, ਇੰਨਾ ਕੁ ਹੁੰਦਾ ਰਹਿੰਦਾ, ਪਰ ਜਦੋਂ ਅਸੀਂ ਉਹਨਾਂ ਨੂੰ ਪਿਆਰ ਨਾਲ ਸਮਝਾਉਂਦੇ ਹਾਂ ਤਾਂ ਸਾਰੀ ਸੰਗਤ ਸਾਡੀ ਮੰਨ ਰਹੀ ਹੈ। ਬਿਲਕੁਲ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖਿਆ ਅਤੇ ਸੁਣਿਆ ਵੀ ਆ ਕਿ ਇਤਿਹਾਸਕ ਅਤੇ ਮਸ਼ਹੂਰ ਪਿੰਡ ਜਿਹੜੇ ਜਰਗ ਦੇ ਮੇਲੇ 17 ਅਤੇ 24 ਮਾਰਚ ਨੂੰ ਭਰਨੇ ਸੀ, ਪਰ ਕੋਰੋਨਾ ਵਾਇਰਸ ਦੇ ਜਿਹੜਾ ਉਹਨਾਂ ਉਸਦਾ ਖਤਰਾ ਉਸਦੇ ਮੱਦੇਨਜ਼ਰ ਉਸਨੂੰ ਘਟਾਉਣ ਸਦਕਾ ਇਹ ਮੁਲਤਵੀ ਕਰ ਦਿੱਤੇ ਗਏ ਸੀਗੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਿਹਤ ਮੰਤਰਾਲੇ ਵੱਲੋਂ
ਪੂਰੇ ਜਿਹੜੇ ਪ੍ਰਬੰਧ ਨੇ ਉਹ ਬਹੁਤ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਇੱਥੇ ਕੀਤੇ ਗਏ ਨੇ, ਪਰ ਫਿਰ ਵੀ ਜਿਹੜੀਆਂ ਸੰਗਤਾਂ ਨੇ ਤੁਸੀਂ ਵੇਖ ਸਕਦੇ ਹੋ ਕਿ ਕਾਫੀ ਮਾਤਰਾ ਦੇ ਵਿੱਚ ਇੱਥੇ ਪਹੁੰਚੀਆਂ ਨੇ, ਪਰ ਹੌਲੀ ਹੌਲੀ ਪੁਲਿਸ ਪ੍ਰਸ਼ਾਸਨ ਅਤੇ ਸਿਹਤ ਮੰਤਰਾਲੇ ਵੱਲੋਂ ਰਿਕਵਰੀ ਕੀਤੀ ਜਾ ਰਹੀ ਹੈ ਜੀ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਵੇਖ ਹੀ ਰਹੇ ਹੋ ਕਿ ਅੱਜ ਵਿਸ਼ਵ ਮਸ਼ਹੂਰ ਜਰਗ ਦੇ ਮੇਲੇ ਜਿਹੜੇ ਕਿ ਕਰੋਨਾ ਵਾਇਰਸ ਦੇ ਖਤਰੇ ਨੂੰ ਘਟਾਉਣ ਸਦਕਾ 15 ਤੋਂ 20 ਦਿਨਾਂ ਤੱਕ ਜਿਹੜੇ ਮੁਲਤਵੀ ਕਰ ਦਿੱਤੇ ਗਏ ਸਨ, ਉਹਨਾਂ ਦੇ ਮੱਦੇਨਜ਼ਰ ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਿਹਤ ਮੰਤਰਾਲੇ ਵੱਲੋਂ ਜਿਹੜੇ ਇੱਥੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤਾਂ ਜੋ ਜਿਹੜੇ ਸ਼ਰਧਾਲੂ ਜਿਨ੍ਹਾਂ ਨੂੰ ਨਹੀਂ ਪਤਾ ਉਹ ਜਿਹੜੇ ਉਰੇ ਆਉਂਦੇ ਨੇ ਉਹਨਾਂ ਨੂੰ ਇੱਥੇ ਇਕੱਠਿਆ ਨਾ ਹੋਣ ਦਿੱਤਾ ਜਾਵੇ। ਸੋ ਅੱਜ ਇੱਥੇ ਕਈ ਸ਼ਖਸੀਅਤਾਂ ਪੁਲਿਸ ਪ੍ਰਸ਼ਾਸਨ ਨਾਲ ਸੰਬੰਧਿਤ, ਸਿਹਤ ਮੰਤਰਾਲੇ ਨਾਲ ਸੰਬੰਧਿਤ ਅਤੇ ਸਮੂਹ ਪੰਚਾਇਤ ਜਿਹੜੇ ਮੈਂਬਰ ਉਹ ਵੀ ਅੱਜ ਇੱਥੇ ਮੌਜੂਦ ਨੇ। ਸੋ ਆਓ ਆਪਾਂ ਗੱਲ ਕਰਕੇ ਵੇਖਦੇ ਹਾਂ। SMO ਮਾਨੂਪੁਰ ਉਹ ਵੀ ਉਚੇਚੇ ਤੌਰ 'ਤੇ ਜਿਹੜੀ ਸਥਿਤੀ ਆ ਪਿੰਡ ਜਰਗ ਦੀ ਉਹਦਾ ਜਾਇਜ਼ਾ ਲੈਣ ਪਹੁੰਚੇ ਨੇ। ਸਰ, ਅਸੀਂ ਧੰਨਵਾਦ ਕਰਦੇ ਹਾਂ ਤੁਸੀਂ ਅੱਜ ਇੱਥੇ ਪਹੁੰਚੇ ਹੋ। ਕਿਸ ਤਰ੍ਹਾਂ ਤੁਸੀਂ ਵੇਖਦੇ ਹੋ ਜਿਸ ਤਰ੍ਹਾਂ ਅੱਜ ਇਹ ਜਿਹੜੇ ਜਰਗ ਦੇ ਮੇਲੇ ਸੀ ਬਕਾਇਦਾ ਸੋਸ਼ਲ ਮੀਡੀਆ ਰਾਹੀਂ, ਨਿਊਜ਼ਪੇਪਰ ਰਾਹੀਂ ਉਹਨਾਂ ਨੂੰ ਲੋਕਾਂ ਨੂੰ ਸ਼ਰਧਾਲੂਆਂ ਨੂੰ ਸੂਚਿਤ ਕਰ ਦਿੱਤਾ ਗਿਆ ਸੀ, ਪਰ ਉਸਦੇ ਬਾਵਜੂਦ ਵੀ ਲੋਕ ਇੱਥੇ ਪਹੁੰਚੇ ਨੇ, ਪਰ ਜਿਹੜੇ ਆਪਣੇ ਸਿਹਤ ਮੰਤਰਾਲੇ ਨਾਲ ਜਿਹੜੇ ਸੰਬੰਧਿਤ ਕਰਮਚਾਰੀ ਨੇ ਉਹ ਬਖੂਬੀ ਆਪਣੀ ਡਿਊਟੀ ਨਿਭਾ ਰਹੇ ਨੇ, ਪਰ ਮੰਦਰ 'ਤੇ ਇਕੱਠ ਨਹੀਂ ਹੋਣ ਦਿੱਤਾ ਗਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਸਾਡੇ ਵਲੰਟੀਅਰ ਦਾ ਵਰਕਰਾਂ ਦਾ ਕੰਮ ਬਹੁਤ ਚੰਗੀ ਤਰ੍ਹਾਂ ਚੱਲ ਰਿਹਾ, ਅਤੇ ਅਸੀਂ ਆਸ ਕਰਦੇ ਹਾਂ ਵੀ ਇੱਕ ਪਬਲਿਕ ਵੀ ਸਾਨੂੰ ਸਾਥ ਦੇਵੇ ਤਾਂ ਕਿ ਅਸੀਂ ਕਰੋਨਾ ਵਾਇਰਸ ਵਰਗੀ ਜਿਹੜੀ ਨਾਮਰਾ ਬਿਮਾਰੀ ਦਾ ਫੈਲ ਰਹੀ ਆ ਉਹ ਤੋਂ ਬਚਾ ਸਕੀਏ ਪਬਲਿਕ ਨੂੰ, ਤਾਂ ਕਿ ਹੋਰ ਨਾ ਵੱਧ ਤੋਂ ਵੱਧ ਨਾ ਫੈਲੇ। ਸਰ, ਪਰ ਫਿਰ ਵੀ ਜਿਹੜੇ ਇਹ ਲੋਕ ਨੇ, ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਜਿਸ ਤਰ੍ਹਾਂ ਬਾਹਰਲੀਆਂ ਕੰਟਰੀਆਂ ਨੇ ਉਹਨਾਂ ਨੂੰ ਜਦੋਂ ਸੂਚਿਤ ਕੀਤਾ ਗਿਆ ਉਹ ਫਿਰ ਵੀ ਸਮਝ ਲੈਂਦੇ ਨੇ, ਪਰ ਆਪਣੇ ਜਿਹੜੇ ਇੰਡੀਅਨ ਲੋਕ ਨੇ ਜਿਸ ਤਰ੍ਹਾਂ ਤੁਸੀਂ ਵੇਖ ਰਹੇ ਹੋ ਕਿ ਸੂਚਿਤ ਕਰਨ ਦੇ ਬਾਵਜੂਦ ਵੀ ਉਹ ਆਪਣੇ ਪਹੁੰਚ ਰਹੇ ਨੇ। ਉਹਨਾਂ ਅਸਲ 'ਚ ਆਪਣੇ ਇੰਡੀਆ ਦੇ ਵਿੱਚ ਆਸ ਤਾਂ ਬਣੀ ਹੋਈ ਹੈ ਵੀ ਜਿਸ ਤਰ੍ਹਾਂ ਵੀ ਜੇ ਕਿਸੇ ਨੂੰ ਮਾਨਤਾ ਕਰਦੇ ਹਾਂ ਤਾਂ ਉਹ ਜ਼ਰੂਰ ਮੰਨਦੇ ਨਹੀਂ ਹੈਗੇ, ਪਬਲਿਕ ਮੰਨਦੀ ਨਹੀਂ ਹੈਗੀ, ਉਸ ਕਰਕੇ ਇਹਨਾਂ ਨੂੰ ਪਹਿਲਾਂ ਵੀ ਸੂਚਿਤ ਕਰ ਦਿੱਤਾ ਗਿਆ ਸੀ, ਅਖਬਾਰਾਂ 'ਚ ਵੀ ਘਟਾ ਤਾ ਵੀ ਪੋਸਟਪੋਨ ਕਰ ਦਿੱਤੇ ਮੇਲੇ, ਪਰ ਫਿਰ ਵੀ ਇਸ ਦੇ ਬਾਵਜੂਦ ਵੀ ਇਹ ਆਈ ਜਾਂਦੇ ਨੇ ਕਿਉਂਕਿ ਇਹਨਾਂ ਦੀ ਧਾਰਨਾ ਬਣੀ ਹੋਈ ਆ, ਆਸਥਾ ਬਣੀ ਹੋਈ ਆ ਵੀ ਸਾਡਾ ਇੱਥੇ ਮੱਥਾ ਟੇਕਣਾ ਬਹੁਤ ਜ਼ਰੂਰੀ ਆ। ਸਰ, ਜਿਸ ਤਰ੍ਹਾਂ ਤੁਸੀਂ ਜਦੋਂ ਅੱਜ ਇੱਥੇ ਪਹੁੰਚੇ ਹੋ ਇਹ ਜਿਹੜੇ ਜਰਗ ਦੇ ਮੇਲੇ ਨੇ, ਤੁਹਾਨੂੰ ਕਿਵੇਂ ਲੱਗਦਾ ਜਾਂ ਸਰਕਾਰ ਪ੍ਰਤੀ ਕਿੰਨੇ ਕੁ ਦਿਨਾਂ ਤੱਕ ਇਹ ਫਿਰ ਜਿਹੜੀਆਂ ਕੋਈ ਨਵੀਆਂ ਡੇਟਾਂ ਕੋਈ ਰੱਖੀਆਂ ਜਾ ਸਕਦੀਆਂ ਨੇ? ਅਜੇ ਕਹਿ ਨਹੀਂ ਸਕਦੇ, ਜਦੋਂ ਵੀ ਸਥਿਤੀ ਕਾਮਯਾਬ ਕਾਬੂ 'ਚ ਆ ਗਈ ਅਤੇ ਉਸ ਤੋਂ ਬਾਅਦ ਅਗਲੀਆਂ ਡੇਟਾਂ ਅਨਾਊਂਸਮੈਂਟ ਕਰ ਦਿੱਤੀਆਂ ਜਾਣਗੀਆਂ, ਪਰ ਜਿੰਨਾ ਚਿਰ ਸਥਿਤੀ ਇਹ ਕਾਮਯਾਬ ਕਾਬੂ 'ਚ ਨਹੀਂ ਆਉਂਦੀ ਉਨਾ ਚਿਰ ਇਹ ਅਜੇ ਪੋਸਟਪੋਨ ਹੀ ਰਹਿਣਗੇ। ਠੀਕ ਆ ਜੀ। ਸਰ, ਤੁਸੀਂ ਜਿਸ ਤਰ੍ਹਾਂ ਦੇਖਿਆ ਅੱਜ ਜਿਹੜੇ ਵੀ ਪ੍ਰਬੰਧ ਕੀਤੇ ਗਏ ਨੇ ਉਸ ਤੋਂ ਤੁਸੀਂ ਸੰਤੁਸ਼ਟ ਹੋ ਜੀ ਪੂਰੇ? ਹਾਂਜੀ ਹਾਂਜੀ, ਕਿਉਂਕਿ ਇੱਥੇ ਬਹੁਤ ਪਹਿਲਾਂ ਤਾਂ ਖੜ੍ਹਨ ਨੂੰ ਜਗ੍ਹਾ ਵੀ ਨਹੀਂ ਸੀ ਹੁੰਦੀ, ਹੁਣ ਇਸ ਤਰ੍ਹਾਂ ਲੱਗਦਾ ਵੀ ਹੁਣ ਬਹੁਤ ਸਥਿਤੀ ਕਾਬੂ ਹੇਠਾਂ ਅਤੇ ਪਬਲਿਕ ਵੀ ਸਾਥ ਦੇ ਰਹੀ ਆ। ਕੁਝ ਹੈ ਜੋ ਆਪਣੇ ਜੋ ਆਸਥਾ ਲਈ ਬੈਠੇ ਨੇ ਉਹ ਵਾਰ ਵਾਰ ਆਈ ਜਾਂਦੇ ਨੇ। ਠੀਕ ਹੈ ਸਰ, ਧੰਨਵਾਦ, ਬਹੁਤ ਸ਼ੁਕਰੀਆ ਜੀ। ਸੋ ਹੁਣ ਸਾਡੇ ਦਰਮਿਆਨ ਜੀ ਡਾਕਟਰ ਠਾਕਰ ਦਾਸ ਜੀ, MO ਸਾਹਿਬ, AM ਉਹ ਵੀ ਅੱਜ ਉਚੇਚੇ ਤੌਰ 'ਤੇ ਪਹੁੰਚੇ ਨੇ। ਸਰ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ
ਜੋ ਅੱਜ ਇੱਥੇ ਪ੍ਰਬੰਧ ਕੀਤੇ ਗਏ ਨੇ, ਆਪਣੇ ਤੁਸੀਂ ਵਿਊ ਬਤਾਓ। ਪ੍ਰਬੰਧ ਤਾਂ ਇਹ ਲੋਕਾਂ ਦੀ ਹਿਫਾਜ਼ਤ ਵਾਸਤੇ ਕੀਤੇ ਨੇ, ਨਾ ਕਿ ਅਸੀਂ ਲੋਕਾਂ ਨੂੰ ਕਿਤੇ ਇਹਨਾਂ ਨੂੰ ਪਰੇਸ਼ਾਨ ਕਰ ਰਹੇ ਹਾਂ। ਅਸੀਂ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਸਰਕਾਰ ਨੇ ਹਦਾਇਤਾਂ ਦਿੱਤੀਆਂ ਨੇ ਸਾਨੂੰ, ਉਹਨਾਂ ਦੀ ਅਸੀਂ ਪਾਲਣਾ ਕਰਵਾ ਰਹੇ ਹਾਂ। ਕਿਉਂਕਿ ਇਕੱਠ ਨਾ ਹੋਵੇ, ਇਕੱਠ ਦੇ ਵਿੱਚ ਇਹ ਜਿਹੜਾ ਵਾਇਰਸ ਹੈ, ਵਾਇਰਸ ਵਾਇਰਲ ਬਿਮਾਰੀ ਆ, ਇਹ ਇੱਕ ਤੋਂ ਦੂਜੇ ਨੂੰ ਟਰਾਂਸਮਿਟ ਹੋ ਜਾਂਦੀ ਹੈ। ਜ਼ਿਆਦਾ ਬੰਦੇ ਜ਼ਿਆਦਾ ਇਕੱਠ ਹੁੰਦਾ ਜਿੱਥੇ ਤੋਂ ਸੰਭਾਵਨਾ ਹੁੰਦੀ ਹੈ ਇਹਦੇ ਫੈਲਣ ਦੀ। ਇਸੇ ਕਰਕੇ ਸਰਕਾਰ ਨੇ ਫੈਸਲਾ ਲਿਆ ਵੀ ਸਾਰੇ ਜਗ੍ਹਾ ਦੇ ਉੱਤੇ ਜਿੱਥੇ ਵੀ ਇਕੱਠ ਹੁੰਦਾ, ਮੇਲੇ ਟੂਰਨਾਮੈਂਟ ਜਾਂ ਹੋਰ ਜੋ ਵੀ ਇਕੱਠ ਵਾਲੀਆਂ ਜਗ੍ਹਾ ਨੇ, ਜਿੰਮ ਨੇ, ਸਾਰੇ ਉਹਨਾਂ 'ਤੇ ਪਾਬੰਦੀ ਲਾਈ ਆ ਜੇ 31 ਤਰੀਕ ਤੱਕ। 31 ਤਰੀਕ ਤੋਂ ਬਾਅਦ ਜੇ ਕੋਈ ਜੋਰ ਸਥਿਤੀ ਹੋਊਗੀ, ਅਗਲੇ ਹੁਕਮ ਹੋਣਗੇ ਸਰਕਾਰ ਦੇ, ਉਸਦੇ ਮੁਤਾਬਕ ਕਾਰਵਾਈ ਜਾਰੀ ਰੱਖੀ ਜਾਊਗੀ। ਅਸੀਂ ਹੁਣ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਦਾ ਵੱਧ ਤੋਂ ਵੱਧ ਇਹਦੇ ਵਿੱਚ ਸਾਡਾ ਸਹਿਯੋਗ ਦਿਓ, ਕਿਉਂਕਿ ਜੇ ਅਸੀਂ ਪਬਲਿਕ ਸਹਿਯੋਗ ਦਊਗੀ ਤਾਂ ਹੀ ਕੋਈ ਵੀ ਕੰਮ ਜਿਹੜਾ ਸਰਕਾਰੀ ਉਪਰਾਲਾ ਉਹ ਤਾਂ ਹੀ ਕਾਮਯਾਬ ਹੋ ਸਕਦਾ, ਜਿੰਨਾ ਚਿਰ ਪਬਲਿਕ ਉਹਦੇ ਵਿੱਚ ਚੰਗੀ ਤਰ੍ਹਾਂ ਨਾਲ ਭਾਗੀਦਾਰੀ ਨਹੀਂ ਕਰਦੀ। ਕਿਉਂਕਿ ਪਬਲਿਕ ਦੀ ਸੇਫਟੀ ਵਾਸਤੇ ਇਹ ਸਾਰਾ ਕੁਛ ਹੀ ਕਰ ਰਹੇ ਹਾਂ। ਇਸ ਕਰਕੇ ਹੋਰ ਜ਼ੋਰ ਅਪੀਲ ਕੀਤੀ ਜਾਂਦੀ ਹੈ ਲੋਕਾਂ ਨੂੰ ਵੀ ਉਹ ਇੱਥੇ ਇਸ ਜਗ੍ਹਾ ਦੇ ਉੱਤੇ ਫਿਲਹਾਲ 31 ਤਰੀਕ ਦੇ ਤੱਕ ਆਉਣ ਦੀ ਨਾ ਕੋਸ਼ਿਸ਼ ਕਰਨ। ਉਦੋਂ ਬਾਅਦ ਦੇ ਵਿੱਚ ਜੋ ਸਥਿਤੀ ਹੋਊਗੀ ਉਹਦੇ ਮੁਤਾਬਕ ਆ ਕੇ ਮੱਥਾ ਟੇਕ ਸਕਦੇ ਨੇ। ਇੱਥੇ ਸਾਰਾ ਸਾਲ ਇਹ ਚੱਲਦਾ ਰਹਿੰਦਾ, ਮੰਦਰ ਖੁੱਲ੍ਹਾ ਰਹਿੰਦਾ। ਇਸ ਕਰਕੇ ਬਹੁਤੀ ਜਿੱਦ ਬਾਜ਼ੀ ਕੋਈ ਕਰਨ ਦੀ ਜੇ ਬਹਿਸ ਕਰਨ ਦੀ ਕੋਈ ਲੋੜ ਨਹੀਂ ਹੈਗੀ ਇੱਥੇ ਆ ਕੇ ਸਾਡੇ ਕਰਮਚਾਰੀਆਂ ਦੇ ਨਾਲ। ਇਹ ਸਾਡੀ ਬੇਨਤੀ ਆ ਵੀ ਇਹ ਜਿਹੜਾ ਪ੍ਰੋਗਰਾਮ ਹੈ, ਇਹ ਅਸੀਂ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਆਪਦੇ ਜਦ ਬਾਹਰੋਂ ਕਿਤੇ ਇਕੱਠ ਦੇ ਵਿੱਚੋਂ ਜਾਣਾ ਤਾਂ ਆਪਦੇ ਹੱਥ ਚੰਗੀ ਤਰ੍ਹਾਂ ਨਾਲ ਧੋਵੋ ਅਤੇ ਆਪਦਾ ਥਾਂ ਥਾਂ ਦੇ ਉੱਤੇ ਥੁੱਕੋ ਨਾ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਖੰਘ ਜ਼ੁਕਾਮ ਦੇ ਨਾਲ ਤੇਜ਼ ਬੁਖਾਰ ਹੁੰਦਾ, ਤਾਂ ਸਾਡੇ ਸਿਹਤ ਮਹਿਕਮੇ ਦੇ ਜੋ ਵੀ ਸਾਡੇ ਨੇੜੇ ਤੇੜੇ ਦੇ ਸੈਂਟਰ ਨੇ ਉਹਨਾਂ ਦੇ ਵਿੱਚ ਜਾ ਕੇ ਆਪਦਾ ਸੰਪਰਕ ਕਰਨ, ਤਾਂ ਕਿ ਉਹਨਾਂ ਦਾ ਅੱਗੇ ਜੇ ਕੋਈ ਲੋੜ ਹੋਵੇ ਤਾਂ ਇਲਾਜ ਕੀਤਾ ਜਾ ਸਕੇ। ਬਹੁਤ ਬਹੁਤ ਧੰਨਵਾਦ ਸਰ ਜੀ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਵੇਖ ਹੀ ਰਹੇ ਹੋ ਕਿ ਅੱਜ ਆਪਾਂ ਇਤਿਹਾਸਕ ਅਤੇ ਮਸ਼ਹੂਰ ਪਿੰਡ ਚਰਗ ਵਿਖੇ ਖੜ੍ਹੇ ਹਾਂ, ਜਿੱਥੇ ਵਿਸ਼ਵ ਪ੍ਰਸਿੱਧ ਚਰਗ ਦੇ ਮੇਲੇ 17 ਮਾਰਚ ਅਤੇ 24 ਮਾਰਚ ਨੂੰ ਭਰਨੇ ਸੀਗੇ, ਪਰ ਕੋਰੋਨਾ ਵਾਇਰਸ ਦੇ ਖਤਰੇ ਨੂੰ ਘਟਾਉਣ ਸਦਕਾ ਉਹ ਆਉਣ ਵਾਲੇ 15 ਤੋਂ 20 ਦਿਨ ਮੁਲਤਵੀ ਕਰ ਦਿੱਤੇ ਗਏ ਸਨ। ਸੋ ਅੱਜ ਸਾਡੇ ਦਰਮਿਆਨ ਇੰਟਰਨੈਸ਼ਨਲ ਜਰਨਲਿਸਟ ਸੰਤੋਖ ਸਿੰਘ ਜੀ ਮੰਡੇਰ ਉਹ ਵੀ ਪਹੁੰਚੇ ਨੇ। ਆਓ ਆਪਾਂ ਉਹਨਾਂ ਨਾਲ ਗੱਲ ਕਰਕੇ ਵੇਖਦੇ ਹਾਂ ਉਹਨਾਂ ਦਾ ਕੀ ਕਹਿਣਾ। ਮੰਡੇਰ ਸਾਹਿਬ, ਜਿਸ ਤਰ੍ਹਾਂ ਅੱਜ ਤੁਸੀਂ ਇੱਥੇ ਪਿੰਡ ਜਰਗ ਵਿਖੇ ਪਹੁੰਚੇ ਹੋ, ਮੇਲੇ ਇਹ ਵਿਸ਼ਵ ਦੇ ਵਿੱਚ ਮਸ਼ਹੂਰ ਸੀਗੇ ਜਿਹੜੇ ਭਰਨੇ ਸੀਗੇ, ਪਰ ਕੋਰੋਨਾ ਦਾ ਜਿਹੜਾ ਖਤਰਾ ਉਹਨੂੰ ਮੱਦੇਨਜ਼ਰ ਉਹਨੂੰ ਘਟਾਉਣ ਸਦਕਾ ਇਹ ਮੁਲਤਵੀ ਕਰ ਦਿੱਤੇ ਗਏ ਸੀਗੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ 'ਤੇ? ਮੇਰਾ ਪਿੰਡ ਪੰਜਾਬ ਦੇ ਸਾਰੇ ਚੈਨਲ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿੰਡ ਜਰਗ ਦਾ ਇਹ ਮੇਲਾ ਹੈ, ਬੜਾ ਇਤਿਹਾਸਿਕ ਮੇਲਾ ਸੀ, ਹੁੰਦਾ ਹਰ ਸਾਲ, ਇਹ ਬੰਦ ਨਹੀਂ ਸੀ ਹੋਣਾ ਚਾਹੀਦਾ। ਬੰਦ ਕਰਕੇ ਪ੍ਰਬੰਧਕਾਂ ਨੇ ਜਾਂ ਅਨੁਸ਼ਾਸਨ ਨੇ ਕੋਈ ਚੰਗਾ ਕੰਮ ਨਹੀਂ ਕੀਤਾ, ਕਿਉਂਕਿ ਇਤਿਹਾਸਿਕ ਮੇਲੇ ਨੇ ਹਰ ਸਾਲ ਲੱਗਦੇ ਰਹਿਣੇ ਚਾਹੀਦੇ ਆ, ਅਤੇ ਮੈਂ ਤਾਂ ਇਹੀ ਕਹੂੰਗਾ ਕਿ ਇਹ ਫਿਊਚਰ 'ਚ ਵੀ ਲੱਗਦੇ ਰਹਿਣੇ ਚਾਹੀਦੇ ਆ। ਜਿਹੜੀਆਂ ਕੋਈ ਡੇਟਸ ਦੁਬਾਰਾ ਦਿੰਦੇ ਆ ਉੱਥੇ ਕਿਸੇ ਨੇ ਨਹੀਂ ਆਉਣਾ, ਕਿਉਂਕਿ ਡੇਟਾਂ ਇੱਕੋ ਹੀ ਹੁੰਦੀਆਂ ਨੇ, ਦੁਬਾਰਾ ਨਹੀਂ ਹੁੰਦੀਆਂ। ਬਹੁਤ ਬਹੁਤ ਤੁਹਾਡਾ ਦੇਖਣ ਸੁਣਨ ਲਈ ਬਹੁਤ ਬਹੁਤ ਧੰਨਵਾਦ। ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ, ਇਹ ਆਪਣਾ ਸੁਝਾਅ ਵੀ ਦਿੱਤਾ ਕਿ ਜਿਹੜੇ ਮੇਲੇ ਇਹ ਵਿਸ਼ਵ ਦੇ ਵਿੱਚ ਮਸ਼ਹੂਰ ਸੀਗੇ ਜਰਗ ਦੇ ਮੇਲੇ, ਵੀ ਇਹ ਚਲੋ ਮੁਲਤਵੀ ਨਹੀਂ ਹੋਣੇ ਚਾਹੀਦੇ ਸੀਗੇ, ਪਰ ਜਿਸ ਤਰ੍ਹਾਂ ਇਹ ਕੋਰੋਨਾ ਵਾਇਰਸ ਦੀ ਜਿਹੜੀ ਇਹ ਬਿਮਾਰੀ ਦਾ ਵਾਇਰਸ ਦਾ ਜਿਹੜਾ ਖਤਰਾ ਉਹਦੇ ਮੱਦੇਨਜ਼ਰ ਇਹ ਹੋਏ ਨੇ, ਫਿਰ ਇਸ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸਰ, ਜਿਹੜੀ ਕੋਰੋਨਾ ਵਾਇਰਸ ਆ ਇਹ ਕੋਈ ਬਹੁਤੀ ਵੱਡੀ ਗੇਮ ਨਹੀਂ ਹੈਗੀ, ਇਹ ਸਿਰਫ ਟ੍ਰੇਡ ਵਾਰ ਹੈ ਅਮੈਰੀਕਾ ਦੀ ਅਤੇ ਚਾਈਨਾ ਦੀ।
ਉਹਦੇ ਵਿੱਚ ਅਸੀਂ ਤੁਸੀਂ ਸਾਰੇ ਲੋਕ ਰਗੜੇ ਜਾ ਰਹੇ ਹਾਂ। ਇਹ ਜਿਹੜਾ ਕਿ ਨਹੀਂ ਸੀ ਹੋਣਾ ਚਾਹੀਦਾ। ਇਹ ਕੋਈ ਖੇਡਾਂ ਤਾਂ ਹੈ ਨਹੀਂ ਜਾਂ ਕੋਈ ਹੋਰ ਕਾਨਫਰੰਸ ਨਹੀਂ, ਇਹ ਤਾਂ ਇਤਿਹਾਸਿਕ ਮੇਲੇ ਨੇ, ਲੱਗਣੇ ਚਾਹੀਦੇ ਆ ਔਰ ਲੱਗਣੇ ਰਹਿਣੇ ਚਾਹੀਦੇ ਆ। ਕਦੇ ਮੇਰਾ ਖਿਆਲ ਹੈ ਵੀ ਅੱਤਵਾਦ ਦੇ ਵਿੱਚ ਵੀ ਕਦੇ ਬੰਦ ਨਹੀਂ ਹੋਏ ਅਤੇ ਹੁਣ ਵੀ ਨਹੀਂ ਸੀ ਹੋਣੇ ਚਾਹੀਦੇ। ਇਹ ਮਾੜਾ ਕੰਮ ਹੋਇਆ, ਇਹ ਹੋਣਾ ਨਹੀਂ ਚਾਹੀਦਾ। ਅਤੇ ਦਰਸ਼ਕਾਂ ਨੂੰ ਮੈਂ ਅਪੀਲ ਕਰਦਾ ਕਿ ਉਹ ਇਹਨਾਂ ਮੇਲਿਆਂ 'ਚ ਜਿਹੜੇ ਇਤਿਹਾਸਿਕ ਮੇਲੇ ਨੇ ਵੱਧ ਚੜ੍ਹ ਕੇ ਹਿੱਸਾ ਲੈਣ ਅਤੇ ਸਾਡੇ ਜੋ ਰਵਾਇਤੀ ਰਵਾਇਤਾਂ ਨੇ ਉਹਨਾਂ ਨੂੰ ਕਾਇਮ ਰੱਖਣ। ਬਹੁਤ ਬਹੁਤ ਧੰਨਵਾਦ ਸੰਤੋਖ ਸਾਹਿਬ। ਮੰਡੇਰ ਸਾਹਿਬ, ਜਿਸ ਤਰ੍ਹਾਂ ਤੁਸੀਂ ਦੇਖਿਆ ਵੀ ਆ ਕਿ ਬੇਸ਼ੱਕ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਸਿਹਤ ਮੰਤਰਾਲੇ ਵੱਲੋਂ ਇੱਥੇ ਪੂਰਾ ਇੰਤਜ਼ਾਮ ਕੀਤੇ ਗਏ ਨੇ, ਰੋਕ ਲਗਾਈ ਵੀ ਗਈ ਆ ਲੋਕਾਂ ਵਾਸਤੇ, ਪਰ ਲੋਕਾਂ 'ਚ ਤਾਂ ਫਿਰ ਵੀ ਅਥਾਹ ਸ਼ਰਧਾ ਪ੍ਰੇਮ ਆ ਉਹ ਫਿਰ ਵੀ ਪਹੁੰਚ ਰਹੇ ਨੇ ਬਹੁਤ ਭਾਰੀ ਮਾਤਰਾ ਦੇ ਵਿੱਚ। ਨਹੀਂ ਜੀ, ਲੋਕਾਂ 'ਚ ਤਾਂ ਦੇਖੋ ਉਹਨਾਂ 'ਚ ਸ਼ਰਧਾ ਹੁੰਦੀ ਹੈ, ਉਹਨਾਂ ਨੇ ਆਉਣਾ ਹੀ ਹੈ ਔਰ ਆਉਂਦੇ ਰਹਿਣਗੇ। ਇਹ ਮੇਲੇ ਨੇ, ਕੋਈ ਟੂਰਨਾਮੈਂਟ ਤਾਂ ਹੈ ਨਹੀਂ, ਕੋਈ ਕਾਨਫਰੰਸ ਨਹੀਂ, ਜਿੱਦਾਂ ਮੈਂ ਪਹਿਲਾਂ ਦੱਸਿਆ। ਹਾਂਜੀ, ਅਤੇ ਇਹਦੇ ਵਿੱਚ ਲੋਕਾਂ ਨੂੰ ਆਉਣਾ ਚਾਹੀਦਾ ਔਰ ਪ੍ਰਸ਼ਾਸਨ ਵਿੱਚ ਮਦਦ ਕਰਨੀ। ਮੈਂ ਜੀ, ਇਹ ਤੁਹਾਡਾ ਜਿਹੜਾ ਜਰਗ ਦਾ ਮੇਲਾ ਹੈ, ਕਿਉਂਕਿ ਮੈਂ ਇੱਥੇ ਦਾ ਵਾਸੀ ਹਾਂ, ਮੈਂ ਦੇਖਦਾ ਰਿਹਾ ਮੇਲੇ ਛੋਟੇ ਹੁੰਦੇ ਤੋਂ। ਮੈਂ ਇਹ ਕੱਲ੍ਹ ਲਾਹੌਰ ਤੋਂ ਸਪੈਸ਼ਲ ਮੇਲਾ ਦੇਖਣ ਆਇਆ ਸੀ ਵੀ ਸਾਡੇ ਪਿੰਡ ਮੇਲਾ ਲੱਗਣਾ, ਪਰ ਇੱਥੇ ਆ ਕੇ ਪਤਾ ਲੱਗਿਆ ਕਿ ਮੇਲਾ ਮੁਲਤਵੀ ਕਰ ਦਿੱਤਾ ਗਿਆ। ਇਹ ਮੇਲੇ ਇੱਕ ਸਾਡੇ ਕਹਿ ਲਓ ਕਿ ਜੋ ਭਾਈਚਾਰਕ ਸਾਂਝ ਆ ਉਹਦੀ ਇਹ ਪ੍ਰਤੀਕ ਨੇ। ਇਹਦੇ 'ਚ ਹਿੰਦੂ, ਸਿੱਖ, ਮੁਸਲਮਾਨ, ਹਰ ਕੌਮ ਦੇ ਬੰਦੇ ਇਹਦੇ 'ਚ ਬੜੀ ਸ਼ਰਧਾ ਨਾਲ ਆਉਂਦੇ ਆ ਔਰ ਆਉਣੇ ਚਾਹੀਦੇ ਆ। ਹੋਰ ਮੇਲੇ ਵੀ ਲੱਗਦੇ ਆ, ਮਲੇਰਕੋਟਲੇ ਲੱਗਦੇ ਆ, ਮੁਸਲਮਾਨਾਂ ਦੇ ਅਤੇ ਹਿੰਦੂਆਂ ਦੇ ਲੱਗਦੇ, ਉਹਦੇ 'ਚ ਸਾਰੇ ਲੋਕ ਜਾਂਦੇ ਆ। ਈਵਨ ਗੁਰਦੁਆਰਾ ਆਪਣੇ ਅੰਮ੍ਰਿਤਸਰ ਸਾਹਿਬ, ਅਤੇ ਉੱਥੇ ਵੀ ਹਰ ਤਰ੍ਹਾਂ ਦੇ, ਹਰ ਧਰਮ ਦੇ ਲੋਕ ਜਾਂਦੇ ਆ। ਇਹ ਇੱਕ ਸੱਭਿਆਚਾਰਕ ਅਤੇ ਸਾਡੇ ਮੇਲ ਜੋਲ ਦਾ ਇਹ ਬੜਾਵਾ ਨੇ, ਇਹ ਹੋਣੇ ਚਾਹੀਦੇ ਆ। ਉਹ ਦੋਸਤੋ, ਜਿਸ ਤਰ੍ਹਾਂ ਤੁਸੀਂ ਦੇਖਿਆ ਅਤੇ ਸੁਣਿਆ, ਸੰਤੋਖ ਸਿੰਘ ਜੀ ਮੰਡੇਰ ਜਿਹੜੇ ਵਿਸ਼ੇਸ਼ ਉਚੇਚੇ ਤੌਰ 'ਤੇ ਅੱਜ ਇੱਥੇ ਪਿੰਡ ਜਰਗ ਦੇ ਵਿੱਚ ਮੇਲਿਆਂ ਨੂੰ ਦੇਖਣ ਲਈ ਮੈਨੂੰ ਲੱਗਦਾ ਇਹ ਅੱਜ ਇੱਥੇ ਪਹੁੰਚੇ ਸੀ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਦੁੱਖ ਲੱਗਿਆ ਕਿ ਜਿਹੜੇ ਇਹ ਮੇਲੇ ਨੇ ਮੁਲਤਵੀ ਹੋਏ ਨੇ, ਜਿਹੜੇ ਕਿ ਨਹੀਂ ਹੋਣੇ ਚਾਹੀਦੇ ਸੀਗੇ। ਪਰ ਦੇਖਦੇ ਹਾਂ ਕਿ ਜਿਹੜੇ ਹੁਣ ਅਗਲੀਆਂ ਡੇਟਾਂ ਨੇ ਜਾਂ ਕਿੰਨੀ ਕੁ ਜਲਦੀ ਜਿਹੜੇ ਇਹ ਜਰਗ ਦੇ ਮੇਲੇ ਨੇ, ਜਿਹੜੀਆਂ ਸੰਗਤਾਂ ਨੇ, ਜਿਹੜੇ ਸ਼ਰਧਾਲੂ ਨੇ, ਜਿਹੜੇ ਅਥਾਹ ਸ਼ਰਧਾ ਰੱਖਦੇ ਨੇ, ਪ੍ਰੇਮ ਭਾਵਨਾ ਰੱਖਦੇ ਨੇ, ਉਹਨਾਂ ਨੂੰ ਕਿਹੜੀਆਂ ਅੱਗੇ ਮਿਤੀਆਂ ਮਿਲਦੀਆਂ ਨੇ ਇਹਨਾਂ ਜਰਗ ਦੇ ਮੇਲਿਆਂ ਲਈ? ਪਿੰਡ ਪੰਜਾਬੀ ਚੈਨਲ ਤੋਂ ਮੈਂ ਜੀ ਰਾਤ ਲਾਹੌਰ ਤੋਂ ਸਪੈਸ਼ਲ ਆਇਆ ਸਿਰਫ ਜਰਗ ਦੇ ਮੇਲੇ ਲਈ, ਅਤੇ ਮੈਨੂੰ ਫਿਰ ਪਤਾ ਤਾਂ ਵੈਸੇ ਉੱਥੇ ਵੀ ਲੱਗ ਗਿਆ ਸੀਗਾ, ਪਰ ਮੈਂ ਕਿਹਾ ਵੀ ਇੰਨਾ ਨਹੀਂ ਉਹ ਹੋਣਾ। ਹਾਂਜੀ, ਲੈ ਕੇ ਸਰਕਾਰ ਵੱਲੋਂ ਬੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਕਿ ਕੋਰੋਨਾ ਵਾਇਰਸ ਜਿਹੜੀ ਹੈਗਾ ਇੱਕ ਇਫੈਕਟਿਵ ਭਿਆਨਕ ਬਿਮਾਰੀ ਆ, ਇਸ ਕਰਕੇ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਇੱਕ ਅਪੀਲ ਕੀਤੀ ਗਈ ਹੈ ਕਿ ਜਰਗ ਦੇ ਮੇਲੇ ਦੇ ਵਿੱਚ ਜਿਹੜੀ ਹੈਗੀ ਆ ਭੀੜ ਚਾਹੇ ਇਕੱਠ ਨੂੰ ਨਾ ਵਧਾਇਆ ਜਾਵੇ। ਇਸ ਕਰਕੇ ਪੰਜਾਬ ਸਰਕਾਰ ਵੱਲੋਂ ਸਿਹਤ ਵਿਭਾਗ ਵੱਲੋਂ ਵੀ ਇੱਕ ਨਾਕਾ ਲਗਾ ਕੇ ਸੰਗਤਾਂ ਨੂੰ ਰੋਕਿਆ ਜਾ ਰਿਹਾ ਹੈ। ਭਾਵੇਂ ਜਿਹੜਾ ਇਤਿਹਾਸਕ ਮੇਲਾ ਇੱਕ ਸੰਸਾਰ ਪ੍ਰਸਿੱਧ ਮੇਲਾ ਹੈ, ਇਹ ਮੇਲੇ ਦੇ ਵਿੱਚ ਜਿਹੜੀਆਂ ਹੈਗੀਆਂ ਸੰਗਤਾਂ ਬੜੇ ਹੁੰਮਾ ਕੇ ਪਹੁੰਚਦੀਆਂ ਹਨ, ਪਰ ਜਿਹੜੀ ਕੋਰੋਨਾ ਵਾਇਰਸ ਇੱਕ ਭਿਆਨਕ ਬਿਮਾਰੀ ਹੈ, ਇਸ ਤੋਂ ਬਚਣ ਵਾਸਤੇ ਜਿਹੜੀ ਹੈਗੀ ਆ ਸਰਕਾਰ ਵੱਲੋਂ ਪ੍ਰਬੰਧ ਪੁਖਤਾ ਕੀਤੇ ਗਏ ਨੇ। ਇਸ ਕਰਕੇ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ ਜਿਹੜੇ 31 ਮਾਰਚ ਤੱਕ ਜਿਹੜੇ ਮੇਲੇ ਲੱਗਣੇ ਨੇ ਉਹ ਮੇਲਿਆਂ ਵਿੱਚ ਭੀੜ ਤੇ ਇਕੱਠ ਨੂੰ ਨਾ ਵਧਾਇਆ ਜਾਵੇ, ਕਿਉਂਕਿ ਕੋਰੋਨਾ ਵਾਇਰਸ ਜਿਹੜਾ ਹੈਗਾ ਇਹ ਬੜੀ ਇੱਕ ਭਿਆਨਕ ਜਿਹੜਾ ਇੱਕ ਵਾਇਰਸ ਆ ਜਿਹੜਾ ਕਿ ਬੜੀ ਤੇਜ਼ੀ ਨਾਲ ਫੈਲ ਰਿਹਾ, ਇਸ 'ਤੇ ਕਾਬੂ ਪਾਉਣ ਲਈ ਤਾਂ ਕਿ ਇਸ ਤੋਂ ਬਚਣ ਵਾਸਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ, ਅਤੇ ਨਾਲ ਹੀ ਸੰਗਤਾਂ ਨੂੰ ਅਪੀਲ ਵੀ ਕੀਤੀ ਗਈ ਕਿ ਜਰਗ ਦੇ ਮੇਲਾ ਜਿਹੜਾ ਲੱਗਣਾ ਇਹ ਮੇਲੇ ਦੇ ਵਿੱਚ ਭੀੜ ਜਾਂ ਇਕੱਠ ਨਾ ਕੀਤਾ ਜਾਵੇ। ਧੰਨਵਾਦ ਜੀ ਸਰ। ਪਰ ਫਿਰ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਬੇਸ਼ੱਕ ਸੋਸ਼ਲ ਮੀਡੀਆ ਰਾਹੀਂ ਜਾਂ ਆਪਣੇ ਨਿਊਜ਼ ਪੇਪਰਸ ਰਾਹੀਂ ਜਿਹੜੀਆਂ ਸੰਗਤਾਂ ਨੇ ਜਾਂ ਲੋਕਾਂ ਨੂੰ ਇਨਫੋਰਮ ਕਰ ਦਿੱਤਾ ਗਿਆ ਸੀ, ਪਰ ਫਿਰ ਵੀ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਅੱਜ ਇੱਥੇ ਪਹੁੰਚੀਆਂ ਨੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੀਆਂ ਇਹ ਸੰਗਤਾਂ 'ਚ ਆਈਆਂ ਨੇ
ਇਹਨਾਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਅੱਜ ਕੁਛ ਹੱਦ ਤੱਕ? ਹਾਂ ਬਿਲਕੁਲ, ਤੁਹਾਡੀ ਸਹੀ ਗੱਲ ਆ, ਕਿਉਂਕਿ ਇਹਨਾਂ ਨੇ ਦੱਸਿਆ ਅਸੀਂ ਇੱਥੇ ਪਹੁੰਚੇ ਸੀਗੇ ਅਤੇ ਬਠਿੰਡੇ ਅਤੇ ਮਾਨਸੇ ਤੋਂ ਕਾਫੀ ਦੂਰ ਤੋਂ ਕਾਫੀ ਦੂਰ ਤੋਂ ਇੱਥੇ ਲਗਭਗ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਲੋਕ ਪਹੁੰਚੇ ਸੀ, ਪਰ ਸਿਹਤ ਵਿਭਾਗ ਵੱਲੋਂ ਜਿਹੜਾ ਅਤੇ ਪੁਲਿਸ ਵੱਲੋਂ ਨਾਕਾ ਲਗਾਇਆ ਗਿਆ ਸੀ, ਸੰਗਤਾਂ ਨੂੰ ਇਹ ਸਮਝਾਇਆ ਗਿਆ ਵੀ ਜਿਹੜੀ ਕੋਰੋਨਾ ਵਾਇਰਸ ਆ ਇਹ ਵਾਇਰਸ ਤੋਂ ਬਚਣ ਵਾਸਤੇ ਜਿਹੜੀ ਹੈਗੀ ਆ ਇਕੱਠ ਜਿਹੜੇ ਕਰਨ 'ਤੇ ਪਾਬੰਦੀ ਲਾਈ ਗਈ ਆ, ਇਸ ਕਰਕੇ ਉਹ ਜਿਹੜਾ ਹੈਗਾ ਸੰਗਤਾਂ ਨੇ ਉਹਨਾਂ ਦਾ ਵਿਭਾਗ ਦਾ ਜਿਹੜੇ ਹੈਗੇ ਸਿਹਤ ਵਿਭਾਗ ਦਾ ਅਤੇ ਪ੍ਰਸ਼ਾਸਨ ਦਾ ਜਿਹੜਾ ਹੈਗਾ ਸਹਿਯੋਗ ਕੀਤਾ, ਇਸ ਕਰਕੇ ਉਹਨਾਂ ਨੂੰ ਬੇਨਤੀ ਵੀ ਕੀਤੀ ਸੀ ਵੀ ਤੁਸੀਂ 31 ਮਾਰਚ ਤੱਕ ਜਿਹੜੇ ਮੇਲੇ ਲੱਗਣੇ ਨੇ ਉਹਨਾਂ ਦੇ ਵਿੱਚ ਇਕੱਠ ਨੂੰ ਨਾ ਵਧਾਇਆ ਜਾਵੇ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ।